ਹੈਲੋ ਹਾਂਜੀ ਗਾਇਜ਼, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਤੇ ਸਵਾਗਤ ਹੈ ਅੱਜ ਵਾਲੀ ਵੀਡੀਓ 'ਚ। ਅੱਜ ਵਾਲੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਜੋ ਕਿ ਤੁਹਾਨੂੰ ਪਤਾ ਹੀ ਆ, IPL ਬਹੁਤ ਟ੍ਰੈਂਡ ਚੱਲ ਰਿਹਾ ਮੈਚ ਦਾ ਹੁਣ, ਤੇ ਉਹਦੇ ਬਾਰੇ ਜੋ ਕਿ ਫ੍ਰੀ ਤੁਸੀਂ ਕਿੱਦਾਂ ਦੇਖ ਸਕਦੇ ਹੋ। ਵੈਸੇ ਤੁਹਾਨੂੰ ਡਿਜ਼ਨੀ ਪਲੱਸ ਹੌਟਸਟਾਰ ਵਗੈਰਾ 'ਤੇ ਦੇਖਣ ਲਈ ਚਾਰਜਿਸ ਦੇਣੇ ਪੈਂਦੇ ਆ, ਤੁਹਾਨੂੰ ਪਤਾ ਹੀ ਆ, VIP ਜਾਂ ਪ੍ਰੀਮੀਅਮ ਲੈਣਾ ਪੈਂਦਾ। ਪਰ ਅੱਜ ਅਸੀਂ ਐਸੇ ਐਪ ਦੇ ਬਾਰੇ ਗੱਲ ਕਰਾਂਗੇ ਜਿਸ 'ਤੇ ਕਿ ਤੁਹਾਨੂੰ ਫ੍ਰੀ ਬਿਲਕੁਲ ਦੇਖਣ ਨੂੰ ਮਿਲੂਗਾ IPL। ਤੇ ਵੀਡੀਓ ਐਂਡ ਤੱਕ ਜ਼ਰੂਰ ਵੋਚ ਕਰਿਓ। ਚੈਨਲ 'ਤੇ ਨਵੇਂ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਚਲੋ ਜਲਦੀ ਨਾਲ ਵੀਡੀਓ ਨੂੰ ਸ਼ੁਰੂ ਕਰ ਲੈਂਦੇ ਹਾਂ। ਗਾਇਜ਼ ਅਸੀਂ ਕੁਛ ਨਹੀਂ ਕਰਨਾ, ਇਹਦੇ ਬਾਅਦ 'ਚ ਆਪਣੇ फ़ੋਨ ਦੀ ਸਕਰੀਨ 'ਤੇ ਆ ਜਾਣਾ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਆਪਣੇ फ़ੋਨ ਦੀ ਸਕਰੀਨ 'ਤੇ ਹਾਂ, ਤੇ फ़ੋਨ ਦੀ ਸਕਰੀਨ ਦੇ ਬਾਅਦ 'ਚੋਂ ਤੁਹਾਨੂੰ ਜਾਣਾ ਹੈਗਾ ਆਪਣੇ, ਜਿਹੜਾ ਕਿ ਮੈਂ ਐਪ ਦਾ ਲਿੰਕ ਪ੍ਰੋਵਾਈਡ ਕਰ ਦੂੰਗਾ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ 'ਚ। ਉਹ ਡਾਊਨਲੋਡ ਕਰ ਲਿਓ ਉੱਥੋਂ, ਠੀਕ ਹੈ। ਮੈਂ ਆਲਰੇਡੀ ਡਾਊਨਲੋਡ ਕਰ ਰੱਖਿਆ। ਤੇ ਫਿਰ ਤੁਹਾਨੂੰ ਜਾਣਾ ਹੈਗਾ, ਓਪਨ ਕਰਨਾ ਉਸ ਐਪ ਨੂੰ, ਤੇ ਆ ਤੁਹਾਡੇ ਸਾਹਮਣੇ ਆ ਦੇਖ ਸਕਦੇ ਹੋ ਤੁਸੀਂ, ਆ ਹੈਗਾ ਉਹ ਐਪ। ਤੇ ਜਿੱਦਾਂ ਹੀ ਅਸੀਂ ਇਹਦੇ ਉੱਤੇ ਕਲਿੱਕ ਕਰਾਂਗੇ ਤੁਹਾਡੇ ਸਾਹਮਣੇ ਓਪਨ ਹੋ ਜਾਊਗਾ, ਦੇਖ ਸਕਦੇ ਆ। ਤੇ ਹਾਂ ਓਪਨ ਹੋ ਚੁੱਕਾ ਆ ਕਲਿੱਕ ਕੀਤੇ ਤੇ। ਗਾਈਜ਼ ਇਹਦੇ ਲਈ ਤੁਹਾਨੂੰ ਆਪਣੇ ਨੈੱਟ ਦੀ ਸਪੀਡ ਫਾਸਟ ਚਾਹੀਦੀ ਆ, ਐਂਡ ਮੈਂ ਤੁਹਾਡੇ ਮੂਹਰੇ ਦੇਖ ਸਕਦੇ ਹਾਂ ਓਪਨ ਕੀਤਾ, ਥੋੜ੍ਹੇ ਟਾਈਮ ਵੀ ਲੱਗ ਸਕਦਾ ਆ ਵੈਸੇ ਓਪਨ ਹੋਣ ਨੂੰ। ਆ ਦੇਖੋ, ਆ ਓਪਨ ਹੋ ਚੁੱਕਾ ਤੇ ਤੁਹਾਡੇ ਸਾਹਮਣੇ ਕੁਛ ਇੱਦਾਂ ਦਾ ਇੰਟਰਫੇਸ ਦੇਖਣ ਨੂੰ ਮਿਲੂਗਾ। ਥੋੜ੍ਹੀ ਜਿਹੀ ਲੋਡਿੰਗ ਲਊਗਾ ਇਹ ਲਈ ਤੁਹਾਨੂੰ ਨੈੱਟ ਦੀ ਸਪੀਡ ਫਾਸਟ ਚਾਹੀਦੀ ਆ, ਤਾਂ ਹੀ ਇਹ ਵਧੀਆ ਵਰਕ ਕਰੂਗਾ, ਅਦਰਵਾਈਜ਼ ਥੋੜ੍ਹੀ ਲੋਡਿੰਗ ਤਾਂ ਲੈਣੀ ਹੈ ਇਹਨੇ। ਐਂਡ ਥੋੜ੍ਹੀ ਦੇਰ ਵੇਟ ਕਰਨ ਦੇ ਬਾਅਦ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇਹ ਖੁੱਲ੍ਹ ਗਿਆ ਹੈ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਇਹਦੇ ਵਿੱਚ ਤੁਹਾਨੂੰ ਮਤਲਬ ਬਹੁਤ ਸਾਰੇ ਆਪਸ਼ਨ ਵਗੈਰਾ ਮਿਲ ਜਾਂਦੇ ਆ। ਉਹ ਦੇਖੋ, ਜਿੱਦਾਂ ਮੈਂ ਤੁਹਾਨੂੰ ਦਿਖਾ ਦਿੰਦਾ ਆਹ ਮੈਚ ਅੱਜ CSK ਐਂਡ MI, ਇਹ ਤੁਹਾਨੂੰ ਹਾਈਲਾਈਟ ਵੀ ਦੇਖਣ ਨੂੰ ਮਿਲ ਜੂਗਾ ਤੇ ਲਾਈਵ ਵੀ। ਤੁਸੀਂ ਹਾਈਲਾਈਟ ਐਂਡ ਲਾਈਵ ਦੋ ਹੀ ਦੇਖ ਸਕਦੇ ਹੋ ਗਾਈਜ਼, ਸਭ ਦੇਖ ਸਕਦੇ ਹੋ। ਐਂਡ ਹਿੰਦੀ 3 ਲੈਂਗੁਏਜ ਆ, ਹਿੰਦੀ, ਇੰਗਲਿਸ਼ ਤੇ ਜਿੱਦਾਂ ਵੀ ਤੁਸੀਂ ਜੇ ਦੇਖਣਾ ਚਾਹੁੰਦੇ ਹੋ ਦੇਖ ਸਕਦੇ ਹੋ। ਤੇ ਗਾਈਜ਼ ਇਹਦੇ ਬਾਅਦ 'ਚੋਂ ਗੱਲ ਕਰੀਏ ਤਾਂ ਅਸੀਂ ਦੇਖ ਸਕਦੇ ਹੋ ਤੁਸੀਂ, ਉਹਦੇ ਬਾਅਦ 'ਚੋਂ ਤੁਹਾਨੂੰ VIP ਆਪਸ਼ਨ ਮਿਲਦਾ, ਜਿਹਦੇ ਤੁਸੀਂ ਜਾ ਕੇ VIP ਚਾਰਜ ਕਰ ਸਕਦੇ ਹੋ। ਅਤੇ ਉਹਦੇ ਬਾਅਦ ਕ੍ਰਿਕਟ ਦਾ ਆਪਸ਼ਨ ਵੀ ਆ, ਇਹਦੇ ਤੁਸੀਂ ਜਾਓਗੇ ਤੁਹਾਨੂੰ ਜਿਹੜਾ ਕਿ ਮੈਚ ਲਾਈਵ ਹੋਣਾ ਅੱਜ ਉਹਦਾ ਅਪਡੇਟ ਮਿਲ ਜੂਗਾ, ਤੇ ਅਪਕਮਿੰਗ ਮੈਚ ਜਿਹੜਾ ਹੋਣਾ ਉਹ ਵੀ, ਨਾਲੇ ਸਕੋਰ ਬੋਰਡ ਵੀ ਦੇਖ ਸਕਦੇ ਹੋ। ਤੇ ਇਹਦੇ ਬਾਅਦ 'ਚ ਤੁਹਾਨੂੰ ਨਾਲੇ ਇੱਕ TV ਦਾ ਆਪਸ਼ਨ ਵੀ ਮਿਲਦਾ ਹੈ, ਉੱਥੇ ਜਾ ਕੇ ਤੁਸੀਂ ਹੋਰ TV ਚੈਨਲਸ ਵਗੈਰਾ ਵੋਚ ਕਰ ਸਕਦੇ ਹੋ। ਐਂਡ ਗਾਈਜ਼ ਜਿੱਦਾਂ ਇਹਦੇ ਬਾਅਦ 'ਚੋਂ ਤੁਹਾਨੂੰ ਦੇਖ ਸਕਦੇ ਹਾਂ ਚੈਨਲ ਵਗੈਰਾ ਖੁੱਲ੍ਹ ਗਏ ਆ। ਇਹਦੇ ਵਿੱਚ ਤੁਹਾਨੂੰ VIP TV ਚੈਨਲਸ ਮਿਲ ਜਾਂਦੇ ਆ, ਨਿਊਜ਼ ਚੈਨਲਸ ਐਂਡ ਮੂਵੀ ਚੈਨਲਸ ਤੇ ਹੋਰ ਵੀ ਬਥੇਰੇ ਚੈਨਲ ਆ। ਦੇਖ ਲਓ ਤੁਸੀਂ, ਬੜੇ ਵਧੀਆ ਆਰਾਮ ਨਾਲ ਇਹਨੂੰ ਸਾਰੇ ਚੈਨਲਾਂ ਦਾ ਵੋਚ ਕਰ ਸਕਦੇ ਆ। ਤੇ ਇਹਦੇ ਵਿੱਚ ਗਾਈਜ਼ ਤੁਹਾਨੂੰ ਹੋਰ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਚੈਨਲ ਮਿਲ ਜਾਂਦੇ ਨੇ, ਜਿੱਦਾਂ ਕਿ ਨਿਊਜ਼ ਚੈਨਲਸ, ਮੂਵੀਜ਼ ਚੈਨਲਸ ਤੇ ਹੋਰ ਵੀ ਬਹੁਤ ਸਾਰੇ ਚੈਨਲਸ। ਐਂਡ TV ਵਗੈਰਾ ਦਾ ਤੁਸੀਂ ਆਰਾਮ ਨਾਲ ਦੇਖ ਹੀ ਸਕਦੇ ਆ। ਤੇ ਇਹਦੇ ਨਾਲ ਤੁਹਾਨੂੰ ਇੱਕ ਹੋਰ ਮੋਰ ਆਪਸ਼ਨਸ ਮਿਲ ਜਾਂਦੇ ਆ, ਜਿਹਦੇ ਵਿੱਚ ਕਿ ਤੁਸੀਂ ਐਪ ਨੂੰ ਆਪਣੇ ਫਰੈਂਡਸ ਨਾਲ ਸ਼ੇਅਰ ਕਰ ਸਕਦੇ ਆ, ਤੇ ਪ੍ਰਾਈਵੇਸੀ ਪੋਲਿਸੀ ਵਗੈਰਾ ਮਿਲ ਜਾਂਦੀ ਆ। ਤੇ ਵੀਡੀਓ ਲਾਈਕ ਔਰ ਸ਼ੇਅਰ ਕਰਦੇ ਜੇ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੀ ਆ ਨੈਕਸਟ ਵੀਡੀਓ।